चलिए फिर। चलो तैयार जल्दी। वाहिगुरु जी का खालसा, वाहिगुरु जी की फतेह। वाहिगुरु जी, अचानक सानू कित्थे जाना पै गया, असीं तुहानू वीडियो च शेयर करांगे ते हुण आपां तैयार हो गए। हल तां असीं चप्पलां ही पाईआं होईआं ने, मम्मी कहिंदे बूट बाट पा लैंदे आ ते फिर आपां चलदे आ। आदविंदर हजे अंदर आ, आदविंदर नूं वी लै के चलदे आ। आदविंदर ने तो कितने भी जाना हो, कितना मर्जी जोर ला लो, भी परौंठा खा ला या सब्जी ना रोटी, मम्मा मैगी दे दो, फिर तां करके हुणे तां बेचारा अपनी मैगी छक रहा तैयार तो हो गया है ना, है। हाँ जी अब हाँ, लगी कहना मैं तो मैगी खानी है। मैं तो कहा जी मां परौंठा रोटी सारा कुछ तैयार पे है, पर बच्चे नु आदत होंदी है, हाँ। मैं तो मैगी छकते ने, नाल दादी मां नु भी मैगी छका ला। ना बेटा वाहिगुरु जी का खालसा, वाहिगुरु जी की फतेह। वाहिगुरु जी, थोनू असी जिहड़ी मेन गल है वह दस रहे हैं कि साडे वीर जी जाने कि साडे बच्चों के मामा जी पहले दिन तो ये संघर्ष के विच नाल जुड़े हुए ने। असी तो बस इन्ना क साथ दिंदे हां कि इत्थों जाए उन्हें गेड़ा मारे उन्हें, तो जिहड़ी थोड़ी बहुती लोड़ हुंदी है इत्थे क तक, बाकी बच्चे तो बच्चे हुंदे ने, बड़े बड़े हुंदे ने। हुण थोनू अपने मूँह नाल ही दसणगे, सानू तो इन्हां नूं मिलण दा मौका जिद्दण दा संघर्ष चलिया अज मिलिया। पहलां वी इह आए सी जिद्दण तो, मतलब इतों चमारू तो लैके शिंगू बॉर्डर तो लैके दिल्ली तक किमें पहुंचे ने, वो वीडियो अज तक थोड़े नाल कोई नहीं शेयर करी हैगी। तो हुण वीर जी अपने मूँह नाल ही दसणगे भी तुसी किमें सोचिया भी सानू ये सब कुछ करना चाहिए, या कित्थे तक तुसी पहुंचे, कौन कौन थोड़ा साथ दे रहा है, भी तुसी की महसूस कर रहे हो, सारा कुछ दस्यो। जदों तो मोदी सरकार ने 3 करोड़ हांजी खेती दे उत्ते भारू पए ने, हांजी जदों विच पिंड दे विचों लामबंद पिंड पिंड दे विचों लामबंद जवानी हुई है, अच्छा जी, तां उस नूं मुख रखदे आ। पहला तां जी पंजाब बंद दा सदा दित्ता ने, हांजी, फिर रोड रोके, अच्छा जी, जदों ना गल बणी फिर असीं रेल रोको अंदोलन, अच्छा जी, ओ असीं तकरीबन 2 महीने पौने 2 महीने सिंधू, अच्छा जी, रेलवे स्टेशन ते रेलवे पटरी ते पुलदे हेठा ठीक 2 महीने लगातार उत्थे बैठे, उत्थे सानूं कोई किसे किस्म दी घाट नहीं आई, बहुत सहयोग मिला रखे, पर सरकार कष्ट तो मस नहीं, हाँ जी, उस तो बाद सानूं दिल्ली चलो अंदरों देना पड़ा, अच्छा, जो दिल्ली चलो बिना दरवाजा लाके, हाँ जी, जो दिल्ली चलो अंदोलन है, हाँ जी, और असी सिंगू बॉर्डर तो बैरीकेड तोड़ते हुए, अच्छा, अगे असी करनाल पहुंचे, अच्छा, जदों करनाल पहुंचे इत्थे सानूं रात दे तकरीबन 1:30 बजे, अच्छा जी, 1:30 बजे जदों अगे जा के देखिया सी कि उत्थे सड़क खुलदी पई सी, अच्छा जी, फिर उदण तुसीं लंगर पानी दा की बणिया, उत्थे असीं रात नूं भुखे रहे, अच्छा जी, देख लो पहली गल तो यह है जिहड़ी वीर जी ने मेन गल नहीं दसी, गल दसण वेले जदों गल दस रहे ने भी इह मोर्चा किवें फतेह करिया, इह भुखे सीगे, इहनां ने लंगर नहीं छकिया, पर इह वीडियो च नहीं इह गल दसी, देख लो, हाँ जी, ये गल नूं बहुत ज्यादा छोटा समझते ने, जो साढ़े भरा इस गल नूं इन्ना छोटा समझते ने तो यह किड्डा वड्डा अपने मन दे विच लैके तुरे ने सारा कुछ। जदों असीं पहुंचे, हाँ जी, तां कंटेनर वड्डे वड्डे खड़े सी, सड़क गब्बे खुदी हुई सी, अच्छा, जदों 1:30 बजे पहुंचे उत्थे फोर्स बहुत ज्यादा सी, अच्छा, असीं उन्हां नाल गल कीती कि वी सानूं अग्गे जाण दिओ, अद्धे तां साडे भरा अग्गे लग गए, हुण सानूं कोई रोके जाए, ਉਹ ਕਹਿੰਦੇ ਵੀ ਤੁਸੀਂ ਇੱਥੋਂ ਅੱਗੇ ਨਹੀਂ ਜਾ ਸਕਦੇ, ਬੈਕ ਹੋ ਸਕਦੇ, ਤਾਂ ਮੈਂ ਆਪਣੀ ਟਰੈਲੀ ਨੂੰ ਆਪਣੇ ਮੇਰੇ ਨਾਲ ਸਟਾਈਟ ਹਜਵਾਉਂਦੇ ਸੀ, ਉੱਥੋਂ ਬੈਠ ਕਰਕੇ ਨਾਲ ਪੰਪ ਸੀ, ਅਸੀਂ ਉੱਥੇ ਰਾਤ ਕੱਟੀ, ਸਵੇਰੇ ਅਸੀਂ 5 ਵਜੇ ਉੱਠੇ, ਚਾਹ ਪਾਣੀ ਬਣਾ ਕੇ ਛੱਕ ਕੇ ਫਿਰ ਉਹ ਮੌਕਾ ਬਚਣ ਗਏ ਸੀ। ਜਦੋਂ ਅਸੀਂ ਸਵੇਰੇ ਉੱਠ ਕੇ ਦੇਖਿਆ ਤਾਂ ਉੱਥੇ ਸਾਡੀ 150-200 ਟਰੈਲੀ ਸਾਨੂੰ ਉੱਥੇ ਪੰਪ 'ਤੇ ਖੜੀ ਮਿਲੀ, ਸਾਡਾ ਹੌਸਲਾ ਵਧਿਆ, ਅਸੀਂ ਦੇਖਿਆ ਵੀ ਹੁਣ ਅਸੀਂ ਉੱਥੇ ਪੁਲਿਸ ਨਾਲ ਗੱਲ ਕਰਦੇ ਹਾਂ, ਬਾਈਕ ਹੈ, ਅਸੀਂ ਜਾ ਕੇ ਉਹਨਾਂ ਨਾਲ ਗੱਲ ਕੀਤੀ, ਉਹ ਉੱਥੇ ਥੋੜ੍ਹੀ ਮਾਤਰਾ ਦੇ ਵਿੱਚ ਸੀ, ਤਕਰੀਬਨ 500 ਜਾਂ 700 ਹੋਣ, ਸਾਡੀ ਗਿਣਤੀ 1000 ਦੇ ਵਿੱਚ। ਜਦੋਂ ਅਸੀਂ ਉਹਨਾਂ ਮੁਲਾਜ਼ਮਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਜੀ ਭਰਾਓ ਅਸੀਂ ਤੁਹਾਨੂੰ 2 ਘੰਟੇ ਦੇ ਰਹੇ ਹਾਂ, ਮੋਰਚਾ ਤੋੜ ਕੇ ਜਾ ਸਕਦੇ ਹੋ, ਜਾਓ, ਵੀ ਜਦ ਤੋਂ ਸਾਡੇ ਵੱਡੇ ਅਫਸਰ ਆ ਗਏ ਸੀ ਤੁਸੀਂ ਕਰ ਸਕਾਂਗੇ, ਤਾਂ ਉਹਨਾਂ ਦਾ ਧੰਨਵਾਦ, ਸਾਡੇ ਨੌਜਵਾਨ ਉੱਥੇ ਪਹੁੰਚ ਗਏ, ਇਹਨਾਂ ਨੇ ਕੰਟੇਨਰ ਆਪਣੇ ਹੱਥੀਂ ਵੱਡੇ ਕੰਟੇਨਰ ਜੋ ਤੁਸੀਂ ਟਰਾਲਿਆਂ 'ਤੇ ਭਰੇ ਦੇਖਿਆ, ਇੱਕ ਉੱਥੇ ਵਾਹਿਗੁਰੂ ਦੀ ਉਹ ਛੱਡ ਦਿਓ ਦੇਖਣ ਨੂੰ ਮਿਲੀ ਹੈ, ਉਹ ਸਿਰਫ 20-25 ਮੁੰਡਿਆਂ ਨੇ ਚੱਕ ਚੱਕ ਕੇ ਇੱਦਾਂ ਪਲਟਦੇ ਜਿਵੇਂ ਕਿ ਗੱਤੇ ਦੇ ਡੱਬੇ ਹੁੰਦੇ ਆ, ਜਦੋਂ ਦੇਖਣ ਵਾਲਾ ਇਹ ਦੇਖ ਰਿਹਾ ਸੀ ਕਿ ਵਾਹਿਗੁਰੂ ਦੀ ਕਿਰਪਾ ਵਾਪਰ ਰਹੀ ਹੈ, 1/2 ਘੰਟੇ ਦੇ ਵਿੱਚ ਰਸਤਾ ਸਾਫ਼ ਹੋ ਗਿਆ।
अच्छा ਅਸੀਂ ਆਪਣੇ ਟਰੈਲੀ ਟਰੈਕਟਰ ਉੱਥੋਂ ਅੱਗੇ ਲਿਜਾਣ ਵਿੱਚ ਕਾਮਯਾਬ ਹੋਏ ਠੀਕ ਅੱਗੇ ਜਦੋਂ ਅਸੀਂ ਜਾ ਕੇ 2 ਤੇ 20 ਕਿਲੋਮੀਟਰ ਅੱਗੇ ਗਏ ਤਾਂ ਮਿੱਟੀ ਦੇ ਢੇਰ ਲੱਗੇ ਸਾਡੇ ਸਾਨੂੰ ਮਿਲੇ ਅੱਛਾ ਜੋ ਕਿ ਵੱਡੇ ਵੱਡੇ ਢੇਰ ਸੀ ਠੀਕ ਅਸੀਂ ਦੇਖਿਆ ਵੀ ਹੁਣ ਕੀ ਉੱਥੇ ਉਹਨਾਂ ਨੇ ਦੂਜੀ ਫੈਗ ਗ੍ਰੇਡ ਵੀ ਰੱਖੀ ਸੀ ਜਦੋਂ ਸਾਡੇ ਤੇ ਪਾਣੀ ਦੀਆਂ ਵਿਸ਼ਾਰਾਂ ਸ਼ੁਰੂ ਕਰਤੀਆਂ ਤਾਂ ਅਸੀਂ ਮੁੰਡਿਆਂ ਨੇ ਫਿਰ ਵੀ ਉੱਥੇ ਪਰਵਾਹ ਕੀਤੀ ਜੋ ਵੱਡੀਆਂ ਟਰੈਲੀਆਂ ਸੀ ਉਹਨਾਂ ਨਾਲ ਟਰੈਕਟਰ ਚੜਾ ਕੇ ਉਹਦੇ ਉੱਤੋਂ ਵੀ ਅਸੀਂ ਪਾਰ ਕਰਕੇ ਉੱਥੇ ਜੋ ਮਾਹੌਲ ਸੀ ਉਹ ਦੇਖਣ ਵਾਲਾ ਸੀ ਗਾਰਾ ਹੋ ਗਿਆ ਕੱਪੜੇ ਲਿਬੜ ਗਏ ਜੀ ਠੰਡ ਦਾ ਮੌਸਮ ਸੀ ਪਰ ਮੁੰਡਿਆਂ ਦੇ ਨੌਜਵਾਨਾਂ ਨੇ ਅੱਗੇ ਹੋ ਕੇ ਉਹਨੂੰ ਪਾਰ ਕਰਦੇ ਹੋਏ ਅਸੀਂ ਸਿੰਘੂ ਬਾਰਡਰ 'ਤੇ ਪਹੁੰਚਣ ਦੇ ਕਾਬਲ ਹੋ ਗਏ ਜਦੋਂ ਸਿੰਘੂ ਬਾਰਡਰ 'ਤੇ ਗਏ ਉੱਥੇ ਐਡਾ ਵੱਡਾ ਬੈਰੀਕੇਡ ਸੀ ਜੋ ਸਾਨੂੰ ਵੀ ਲੱਗਦਾ ਸੀ ਕਿ ਵੀ ਇਹ ਨਹੀਂ ਟੁੱਟਿਆ ਪਰ ਜਦੋਂ ਕਿਉਂਕਿ ਸਾਡੇ ਆਗੂ ਸੀ ਉਸ ਵੇਲੇ ਪਿੱਛੇ ਸੀ ਉੱਥੇ ਸਾਡੇ ਨੌਜਵਾਨੀਆਂ ਸੀ ਨੌਜਵਾਨੀ ਨੂੰ ਅਸੀਂ ਸਮਝਾਇਆ ਵੀ ਆਪਾਂ ਇੱਥੇ ਹੀ ਬੈਠ ਜਾਈਏ ਭਰਾਓ ਵੀ ਜਦੋਂ ਆਪਣਾ ਕਾਫਲਾ ਵੱਡਾ ਹੋ ਜਾਏਗਾ ਆਪਾਂ ਤੋੜ ਕੇ ਅੱਗੇ ਜਾਵਾਂਗੇ ਬਾਕੀ ਤੋੜਾਂਗੇ ਵੀ ਪਰਵਾਹ ਨਾ ਨੌਜਵਾਨ ਸਾਨੂੰ ਸੁਣ ਕੇ ਬੈਠ ਗਏ ਉੱਥੇ ਬੈਰੀਕੇਡ ਸਾਨੂੰ ਵੀ ਲੱਗਦਾ ਸੀ ਕਿ ਨਹੀਂ ਟੁੱਟੇਗਾ ਉੱਥੇ ਟਰੈਕਟਰ ਜੋ ਹੈ ਸੀ ਅੱਗੇ ਉਹਨਾਂ ਨੇ ਜੀ ਪਾ ਕੇ ਕੁੰਡਾ ਇੱਕ ਸੰਭਲ ਪਾਇਆ ਸੀ ਬੜੇ ਪੱਥਰਾਂ ਦੇ ਵਿੱਚ ਟਰੈਕਟਰਾਂ ਦੇ ਵਿੱਚ ਪਾ ਕੇ ਨਾ ਜੀ ਸੰਭਲ ਮੁੰਡਿਆਂ ਨੇ ਏਦਾਂ ਖਿੱਚ ਲੈ ਕੇ ਜਿਵੇਂ ਰੇਲ ਗੱਡੇ ਜਾਂਦੇ ਹਨ ਉਹ ਜਦੋਂ 15 ਫੁੱਟ ਦਾ ਮੋਰਚਾ ਸਾਡਾ ਅੱਗੇ ਹੋਇਆ ਤਾਂ ਉਹਨਾਂ ਨੇ ਦੇਖਿਆ ਕਿ ਇਹਨਾਂ ਨੇ ਤਾਂ ਹੀ ਮੋਰਚਾ ਤੋੜ ਦਿੱਤਾ ਸਾਡੇ ਤੇ ਫਿਰ ਉਹਨਾਂ ਨੇ ਥਰੂਗੈਸ ਦੇ ਗੋਲੇ ਵਰਾ ਦਿੱਤੇ ਅੱਛਾ ਉਹ ਥਰੂਗੈਸ ਦੇ ਗੋਲੇ ਸਾਡੇ ਫੌਜੀ ਵੀਰ ਸਾਡੇ ਨਾਲ ਸੀ ਜਿਹੜਾ ਆਇਆ ਉਹਨਾਂ ਨੇ ਸਾਨੂੰ ਕਿਹਾ ਵੀ ਇਹ ਧੂੰ ਆਈਆਂ ਤੁਸੀਂ ਨਹੀਂ ਹੁੰਦਾ ਵੀ ਅੱਖਾਂ ਮੀਚ ਰੱਖੋ ਵੀ ਗਿੱਲੇ ਕੱਪੜੇ ਨਾਲ ਦੱਬ ਲਓ ਜੇ ਤੁਸੀਂ ਉੱਧਰ ਹੀ ਫੈਂਕਣੇ ਚੱਕ ਚੱਕ ਕੇ ਉੱਧਰ ਫੈਂਕੇ ਜੀ ਤਾਂ ਕੁਦਰਤ ਨੇ ਸਾਡਾ ਇੰਨਾ ਸਾਥ ਦਿੱਤਾ ਵਾਹਿਗੁਰੂ ਨੇ ਉਹ ਜੋ ਧੂੰਆਂ ਸੀ ਸਾਡੀਆਂ ਅੱਖਾਂ ਦੇ ਵਿੱਚ ਘੱਟ ਪਿਆ ਉਹਨਾਂ ਫੋਰਸ ਦੇ ਅੱਖਾਂ 'ਚ ਜ਼ਿਆਦਾ ਪਿਆ ਵਾਹਿਗੁਰੂ ਨੇ ਉੱਥੇ ਸਾਡੀ ਕਿਰਪਾ ਕੀਤੀ ਉਹ ਇੱਕ ਪਾਸੇ ਹੋ ਕੇ ਖੜ ਗਏ ਨੌਜਵਾਨਾਂ ਨੂੰ ਕਹਿੰਦੇ ਮੁੜ ਚੱਲੀਏ ਅਸੀਂ ਨੌਜਵਾਨਾਂ ਨੂੰ ਬੇਨਤੀ ਕੀਤੀ ਵੀ ਆਪਾਂ 2 ਮਹੀਨੇ ਸਮੂਹ ਬੈਠ ਕੇ ਦੇਖ ਲਏ ਵੀ ਹੁਣ ਆਪਾਂ ਕਿਤੇ ਬੈਠਣ ਨਹੀਂ ਚੱਲੇ ਹੁਣ ਆਪਾਂ ਦਿੱਲੀ ਨੂੰ ਪਰੇਸ਼ਾਨ ਕਰਨ ਲਈ ਆਏ ਹਾਂ ਇੱਥੇ ਦਿੱਲੀ ਨੂੰ ਪਰੇਸ਼ਾਨ ਕਰਾਂਗੇ ਤਾਂ ਉੱਥੇ ਅਸੀਂ ਜਦੋਂ ਬੈਠੇ ਜੀ ਸਾਨੂੰ ਫੋਰਸ ਨੇ ਵੀ ਕਹਿਤਾ ਕਿ ਤੁਹਾਡੇ ਲਈ ਬਰਾੜੀ ਮੈਦਾਨ ਖੋਲ੍ਹਦੇ ਬਰਾੜੀ ਮੈਦਾਨ ਜਾਓ ਜਦੋਂ ਅਸੀਂ ਆਪਣੇ ਆਗੂਆਂ ਨਾਲ ਗੱਲਬਾਤ ਕੀਤੀ ਉਹਨਾਂ ਦੀ ਰਾਏ ਲਈ ਉਹ ਕਹਿੰਦੇ ਨਹੀਂ ਹੁਣ ਆਪਾਂ ਨੇ ਕਿਤੇ ਨਹੀਂ ਜਾਣਾ ਵੀ ਮੋਰਚਾ ਇੱਥੇ ਪੱਕਾ ਹੀ ਲਾ ਜਦੋਂ ਅਸੀਂ ਉੱਥੇ ਪਹੁੰਚੇ ਮੋਰਚਾ ਪੱਕਾ ਲੱਗਿਆ ਸੀ ਤਾਂ ਸਟੇਜ ਸੱਜ ਗਈ ਟਰੈਲੀ ਦੇ ਵਿੱਚ ਸਟੇਜ ਸੱਜ ਗਈ ਤਾਂ ਇੱਕ ਗੱਲ ਮੈਂ ਹੋਰ ਵਿੱਚ ਦੱਸਣੀ ਚਾਹੁੰਦਾ ਇੱਕ ਮੇਰੇ ਪਿੰਡ ਦਾ ਨੌਜਵਾਨ ਚੱਕ ਕੇ ਪੁਲਿਸ ਨੇ ਉਹਦੇ ਤੇ ਇੰਨਾ ਸਦਰ ਕੀਤਾ ਉਹ 2 ਦਿਨ ਤੱਕ ਉੱਥੇ ਤੁਰ ਨਹੀਂ ਸਕਿਆ ਫਿਰ ਮੈਂ ਲਾਇਮ ਹੋ ਕੇ ਉੱਥੇ ਇਹੀ ਕਿਹਾ ਕਿ ਅਸੀਂ ਸ਼ਾਂਤੀ ਚਾਹੁੰਦੇ ਸ਼ਾਂਤੀ ਪਸੰਦ ਬੰਦੇ ਹਾਂ ਅਸੀਂ ਸਿਰਫ ਅਨਾਜ ਪੈਦਾ ਕਰਨ ਵਾਲੇ ਹਾਂ ਅਸੀਂ ਖਾਲਿਸਤਾਨੀ ਨਹੀਂ ਹਾਂ ਉਹ ਅਲੱਗ ਹੁੰਦਾ ਹੈ ਜਦੋਂ ਉਹਦੇ ਤੇ ਵਿਚਾਰ ਬਾਅਦ ਵਿੱਚ ਕਰਾਂਗੇ ਪਰ ਅੱਜ ਸਾਡੇ 3 ਕਾਨੂੰਨ ਦੇ ਰੱਦ ਕਰਾਉਣ ਦਾ ਹੁੰਦਾ ਠੀਕ ਹੈ ਤਾਂ ਨੌਜਵਾਨਾਂ ਨੇ ਬੈਠ ਕੇ ਤਸੱਦਦ ਚ ਆਏ ਵੀ ਉੱਥੇ ਬੈਠੇ ਜਦੋਂ ਬੈਠੇ ਰਹੇ ਉਹ ਤੋਂ ਬਾਅਦ ਜੀ ਰਾਤ ਅਸੀਂ ਉੱਥੇ ਏਦਾਂ ਹੀ ਕੱਟੀ ਹਾਂਜੀ ਜਦੋਂ ਤੁਸੀਂ ਨਾ ਗਏ ਸੀ ਇੱਥੋਂ ਚੱਲ ਕੇ ਉਦੋਂ ਤੁਹਾਨੂੰ ਕੁਛ ਨਹੀਂ ਸੀ ਪਤਾ ਵੀ ਇੰਨੇ ਮਹੀਨੇ ਲੱਗ ਜਾਣਗੇ ਜਾਂ ਇੰਨੇ ਕੱਪੜੇ ਲੈ ਕੇ ਜਾਂ ਤਾਂ ਐਂ ਸੀਗਾ ਵੀ ਚਲੋ ਆਪਾਂ ਛੇਤੀਓ ਮੁੜੇ ਆਉਣਾ ਪਰ ਜੇ ਜਿੱਥੇ ਉੱਥੇ ਸਾਨੂੰ ਇਹਨਾਂ ਨੇ ਇੰਨਾ ਜ਼ਿਆਦਾ ਅਲਝਾਇਆ ਉਹ ਹੁਣ ਜਿਹੜੇ ਤੁਸੀਂ ਉੱਥੇ ਰਹਿ ਰਹੇ ਹੋ ਤੁਹਾਨੂੰ ਪਤਾ ਹੈ ਸਾਨੂੰ ਕੁਛ ਨਹੀਂ ਪਤਾ ਹੈਗਾ ਅਸੀਂ ਤਾਂ ਬਸ ਜਾਂਦੇ ਆ ਗੇੜਾ ਮਾਰੇ ਆਉਂਦੇ ਹਾਂ ਮੁੜੇ ਆਉਂਦੇ ਹਾਂ ਅਤੇ ਤੁਸੀਂ ਸਾਨੂੰ ਖਬਰਸਾਰ ਦਿੰਦੇ ਰਹਿੰਦੇ ਹੋ ਗੱਲ ਮੈਂ ਇਹੀ ਕਹਿ ਰਹੇ ਹਾਂਜੀ ਉੱਥੇ ਸਾਨੂੰ ਪਹਿਲੀ ਰਾਤ ਤਾਂ ਉੱਥੇ ਵੀ ਪਰੇਸ਼ਾਨੀ ਦਾ ਝੱਲਣਾ ਪਿਆ ਹਾਂਜੀ ਕਿਉਂਕਿ ਖਾਲਸਾ ਏਡ ਦੇ ਅਸੀਂ ਬਹੁਤ ਧੰਨਵਾਦੀ ਹਾਂ ਉਹਨਾਂ ਨੇ ਸਾਡੇ ਲਈ ਚਾਹ ਅਤੇ ਪਕੌੜਿਆਂ ਦਾ ਲੰਗਰ ਉਸੇ ਵੇਲੇ ਲਾ ਦਿੱਤਾ ਹਾਂਜੀ ਉਹ ਜਦੋਂ ਰਾਤ ਆਈ ਅਸੀਂ ਉਹਨਾਂ ਨੂੰ ਕਿਹਾ ਬਾਬਾ ਜੀ ਵੀ ਪਰਸੋਂ ਦਾ ਪ੍ਰਸ਼ਾਦਾ ਛਕਿਆ ਹੋਇਆ ਹਾਂਜੀ ਵੀ ਪ੍ਰਸ਼ਾਦੇ ਦਾ ਪ੍ਰਬੰਧ ਕਰੋ ਹਾਂਜੀ ਤਾਂ ਉਹਨਾਂ ਨੇ ਪਤਾ ਨਹੀਂ ਕਿੱਥੋਂ ਲਿਆਏ ਜੀ ਉਹ ਦਾਲ ਦੀਆਂ ਟਰਾਲੀਆਂ ਭਰ ਕੇ ਆਏ ਜਾਂਦੇ ਸ਼ਾਮ ਨੂੰ ਸਾਨੂੰ ਦਾਲ ਨਾਲ ਪ੍ਰਸ਼ਾਦਾ ਅਸੀਂ ਹੱਥਾਂ 'ਤੇ ਲੈ ਕੇ ਛੱਕ ਕੇ ਉੱਥੇ ਬੈਠ ਗਏ ਹਾਂ ਜਦੋਂ ਬੈਠੇ ਹਾਂ ਅਸੀਂ ਸਾਨੂੰ ਕੋਈ ਕਿਸੇ ਕਿਸਮ ਦੀ ਪਰੇਸ਼ਾਨੀ ਨਹੀਂ ਸੀ ਉਹ ਤੋਂ ਬਾਅਦ ਤਾਂ ਇੰਨੇ ਲੰਗਰ ਲੱਗ ਗਏ ਜੀ ਇੰਨੀਆਂ ਸੰਗਤਾਂ ਪਹੁੰਚ ਗਈਆਂ ਮੈਂ ਕਹਿੰਦਾ ਜੀ ਉੱਥੇ ਬਰਫੀਆਂ ਚੱਲ ਪਈਆਂ ਜੀ ਲੱਡੂ ਚੱਲ ਪਏ ਕਿਆ ਬਾਤ ਹੈ ਜੀ ਵਿਆਹ ਵੀ ਤੇ ਗਿਆ ਮੈਂ ਕਹਿੰਦਾ ਜੀ ਉੱਥੇ ਉਤਸ਼ਾਹ ਇੰਨਾ ਮਿਲਿਆ ਜੀ ਅੱਜ ਸਾਨੂੰ ਘਰਾਂ ਨੂੰ ਦਿਲ ਵੀ ਨਹੀਂ ਕਰਦਾ ਜੀ ਕਿਉਂਕਿ ਸਵੇਰੇ ਉੱਠਦੇ ਹਾਂ ਗਰਮ ਗਰਮ ਬ੍ਰੈਡਾਂ ਲੈਂਦੇ ਕਿਤੇ ਪਕੌੜੇ ਨਹੀਂ ਕਿਤੇ ਲੱਡੂ ਕਿਤੇ ਮੱਠੀਆਂ ਕਹਿਣ ਦਾ ਭਾਵ ਇਹ ਹੈ ਕਿ ਵੀ ਜਦੋਂ ਤੱਕ ਇਹ ਮੋਰਚਾ ਸਾਡਾ ਸਰ ਨਹੀਂ ਹੁੰਦਾ ਅਸੀਂ ਉੱਥੇ ਡਟੇ ਬੈਠੇ ਹਾਂ ਉੱਥੇ ਮੜ ਮਿਟਾਂਗੇ ਮੋਰਚਾ ਸਰ ਕਰਕੇ ਹੀ ਆਪਣੇ ਘਰੇ ਲੌਟਾਂਗੇ ਬਾਕੀ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦੀ ਹਾਂ ਵੀ ਸਾਡੇ ਵੀਰ ਜੀ ਨੂੰ ਦਿੱਲੀ ਕਿਉਂ ਚੰਗੀ ਲੱਗਦੀ ਹੈ ਕਿਉਂਕਿ ਇਹ ਦਿਲੋਂ ਇਹ ਉਸ ਮੋਰਚੇ ਨੂੰ ਦਿਲੋਂ ਜਿੱਤਣ ਵਾਸਤੇ ਗਏ ਨੇ ਕੋਈ ਫੋਰਮੈਲਿਟੀ ਕਰਨ ਵਾਸਤੇ ਨਹੀਂ ਗਏ ਕੋਈ ਦਿਖਾਵਾ ਕਰਨ ਵਾਸਤੇ ਨਹੀਂ ਗਏ ਜਦੋਂ ਇਹ ਉੱਥੇ ਸਭ ਕੁਝ ਹੋ ਰਿਹਾ ਸੀ ਤਾਂ ਉੱਥੇ ਕਿਸੇ ਦੀ ਜਾਨ ਵੀ ਜਾ ਸਕਦੀ ਸੀ ਅਤੇ ਹੁਣ ਤੱਕ ਬਹੁਤ ਸਾਰੀਆਂ ਜਾਨਾਂ ਗਈਆਂ ਵੀ ਨੇ ਜਿਹੜਾ ਕੁਛ ਇਹਨਾਂ ਨੇ ਵੀ ਦੱਸਿਆ ਇਹ 'ਚ ਮੇਨ ਗੱਲ ਦੱਸੀ ਹੈ ਵੀ ਇਹਨਾਂ ਨੇ ਭੁੱਖ ਵੀ ਸਹਾਰੀ ਪਰ ਉਹ ਵੀਡੀਓ 'ਚ ਨਹੀਂ ਦੱਸਿਆ ਉਹ ਅਸੀਂ ਦੱਸ ਰਹੇ ਹਾਂ ਵੀ ਇਹਨਾਂ ਨੇ ਭੁੱਖ ਵੀ ਸਹਾਰੀ ਹੈ ਦੁੱਖ ਸੁੱਖ ਵੀ ਕੱਟੇ ਨੇ ਅਤੇ ਹੁਣ ਵੀ
सिर्फ इत्थे एक रैली च संबोधन करन वास्ते आए सी सानू दसन वास्ते भी तुसी हुण ऐ ना जाण आउण दी गल ना रखो भी जिवें 10 जने जाओ 10 जने आओ ऐ करके सरूगा नहीं तो यह आपां पिछे ही रह जाएंगे। पर हुण जदों वीर जी ने कहे दिता भी यह मोर्चा जिहड़ा जित के आउणा है आपां ने जित दी ओह अरदास करनी है। नंबर 2 ते इह गल है भी जिहड़े साडे वीर जी ने शुरू तो ही इह दिल्ली दा संघर्ष तां अज दी गल है जिस दिन दे असीं इहनां नूं देख रहे हैं इह गुरु जी नाल जुड़े हुए ने। इहनां नूं ना दिलों ही गुरु नाल प्यार है ते गुरु नाल दिलों ही विश्वास है। जिहड़े बंदे नूं दिलों गुरु नाल प्यार हुंदा है भरोसा हुंदा है उहदी कामयाबी है जिहड़ी उह जरूर हुंदी है उह नाकामयाब कदे नहीं हुंदा। ते बाकी वीर जी होर दसो इसे गल मैं होर कहनी चाहुंदा जो हरियाणा का साथ है वो इन्ना साथ है सानू मिलिया साढ़े 15 दिन बाद सानू ये कह लगे भी भरावो तुसी साढ़े घर आए हो हथ ना पकाओ ठीक है हुण हथ ना पकाओ हुण असीं पका के दवांगे तुहानू साढ़े आके छकण असीं फिर एक परेशानी हो रही वह हुक्का ही नाल हुंदा सी सब्जियां बना के मैं कहना रोटियां चुपड़ के जी रात नूं दुध भी जी जिन्ना मर्जी रोटी तो बाद दुध कोई मनाही नहीं जी असीं जग भरा के भी ले जाने हैं जी उत्थों सानूं बहुत सहयोग मिल रहा है। बाकी असीं तां वीडियो दा एंड इह कह के कर रहे हां वी भैण दे घर भरा तां हरेक आउंदा है पर इहो जिहा भाई ना दुनिया ते भैण दे घर आया ना आउणा है क्योंकि यह भार भरा वह है जिहदे नाल तुहानूं अज मिला रहे हां भी जिहड़ा आपदी जान की परवाह ना किते होए दिल्ली बैठे ने ते अपना संघर्ष दे विच पूरा योगदान दे रहे ने। अज यह अपनी भैन दे घर आए ने सानू अपने भाई दे आउण ते बहुत ज़्यादा खुशी हुई है। असीं वीर जी का दिलों धन्नवाद करते हाँ ते फतेह दी सांझ करते हाँ। वाहेगुरु जी का खालसा वाहेगुरु जी की फतेह। ठीक है।